ਪ੍ਰਧਾਨ ਮੰਤਰੀ ਜਸਟਿਨ ਟਰੂਡੋ ਤੇ ਉਹਨਾਂ ਦੀ ਪਤਨੀ ਸੋਫੀ ਟਰੂਡੋ ਨੂੰ ਸ਼ੁੱਕਰਵਾਰ ਨੂੰ ਕੋਵਿਡ-19 ਵੈਕਸੀਨ ਦੀ ਪਹਿਲੀ ਡੋਜ਼ ਦਿੱਤੀ ਗਈ ਹੈ। ਪੀਐਮ ਟਰੂਡੋ ਤੇ ਸੋਫੀਆ ਨੇ ਆਟਵਾ ਵਿੱਚ ਦੁਪਹਿਰ ਕਰੀਬ 12:45 ਤੇ ਐਸਟਰਾਜੈਨਕਾ ਵੈਕਸੀਨ ਦੀ ਪਹਿਲੀ ਡੋਜ਼ ਲਈ। ਵੈਕਸੀਨ ਦੀ ਪਹਿਲੀ ਖੁਰਾਕ ਲੈਣ ਤੋਂ ਬਾਅਦ ਜਸਟਿਨ ਟਰੂਡੋ ਨੇ ਇਸ ਬਾਰੇ ਜਾਣਕਾਰੀ ਟਵਿੱਟਰ ਰਾਹੀਂ ਵੀ ਸ਼ੇਅਰ ਕੀਤੀ। ਵੈਕਸੀਨ ਲੈਣ ਸੰਬੰਧੀ ਟਵੀਟ ਕਰਦਿਆਂ ਜਸਟਿਨ ਟਰੂਡੋ ਨੇ ਲਿਖਿਆ, ਅੱਜ ਸਾਡੀ ਟੀਕਾ ਲਗਾਉਣ ਦੀ ਵਾਰੀ ਸੀ ਤੇ ਇਸ ਲਈ ਸੋਫੀ ਅਤੇ ਮੈਂ ਵੈਕਸੀਨ ਦੀ ਪਹਿਲੀ ਖੁਰਾਕ ਹਾਸਲ ਕਰ ਲਈ ਹੈ। ਸਾਨੂੰ ਖੁਸ਼ੀ ਹੈ ਕਿ ਅਸੀਂ ਇਸ ਨੂੰ ਪ੍ਰਾਪਤ ਕੀਤਾ ਤੇ ਤੁਸੀਂ ਵੀ ਜਾਣੋ ਵੈਕਸੀਨ ਨੂੰ ਤੁਸੀਂ ਕਿਸ ਤਰ੍ਹਾਂ, ਕਦੋਂ ਅਤੇ ਕਿੱਥੇ ਲੈ ਸਕਦੇ ਹੋ। ਆਪਣੇ ਇੱਕ ਹੋਰ ਟਵੀਟ ਵਿੱਚ ਟਰੂਡੋ ਨੇ ਲਿਖਿਆ, ਉਹਨਾਂ ਕਰਮਚਾਰੀਆਂ ਲਈ ਜਿਨ੍ਹਾਂ ਨੇ ਅੱਜ ਦੁਪਹਿਰ ਸਾਨੂੰ ਟੀਕਾ ਲਗਾਇਆ ਅਤੇ ਉਹਨਾਂ ਲਈ ਜੋ ਦੇਸ਼ ਭਰ ਵਿੱਚ ਲੋਕਾਂ ਨੂੰ ਟੀਕਾਕਰਨ ਵਿੱਚ ਸਹਾਇਤਾ ਕਰ ਰਹੇ ਹਨ, ਧੰਨਵਾਦ। ਉਹ ਕੰਮ ਜੋ ਤੁਸੀਂ ਕਰ ਰਹੇ ਹੋ ਇਸ ਤੋਂ ਵਧੇਰੇ ਮਹੱਤਵਪੂਰਨ ਜਾਂ ਵਧੇਰੇ ਪ੍ਰਸ਼ੰਸਾਯੋਗ ਕੁਝ ਵੀ ਨਹੀਂ ਹੋ ਸਕਦਾ ਅਤੇ ਤੁਹਾਡੇ ਇਸ ਸਹਿਯੋਗ ਨੂੰ ਯਕੀਨਨ ਭੁਲਾਇਆ ਨਹੀਂ ਜਾਵੇਗਾ। ਸ਼ੁੱਕਰਵਾਰ ਨੂੰ ਵੈਕਸੀਨ ਲੈਣ ਤੋਂ ਬਾਅਦ ਟਰੂਡੋ ਵੀ ਕੈਨੇਡਾ ਦੇ ਉਹਨਾਂ ਸਿਆਸਤਦਾਨਾਂ ਵਿੱਚ ਸ਼ਾਮਲ ਹੋ ਗਏ ਹਨ ਜਿਹੜੇ ਵੈਕਸੀਨ ਦੀ ਆਪਣੀ ਪਹਿਲੀ ਖੁਰਾਕ ਲੈ ਚੁੱਕੇ ਹਨ। ਅਗਲੇ ਸਾਲ ਲੱਗਣ ਵਾਲੀ ਕੋਵਿਡ-19 ਵੈਕਸੀਨ ਦੀ ਬੂਸਟਰ ਡੋਜ਼ ਲਈ ਫੈਡਰਲ ਸਰਕਾਰ ਵੱਲੋਂ ਫਾਈਜ਼ਰ ਨਾਲ 35 ਮਿਲੀਅਨ ਸ਼ਾਟਸ ਦਾ ਕਰਾਰ ਕੀਤਾ ਗਿਆ। ਉਸ ਤੋਂ ਅਗਲੇ ਸਾਲ ਲਈ 30 ਮਿਲੀਅਨ ਡੋਜ਼ਸ ਦੀ ਡੀਲ ਵੀ ਹੋਈ ਹੈ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੱਲੋਂ ਸ਼ੁੱਕਰਵਾਰ ਨੂੰ ਇੱਕ ਪ੍ਰੈਸ ਕਾਨਫਰੰਸ ਵਿੱਚ ਇਸ ਸੰਬੰਧੀ ਐਲਾਨ ਕੀਤਾ ਗਿਆ। ਉਹਨਾਂ ਦੱਸਿਆ ਕਿ ਇਸ ਤੋਂ ਇਲਾਵਾ ਸਾਲ 2022 ਅਤੇ ਸਾਲ 2023 ਵਿੱਚ ਵੀ ਫਾਈਜ਼ਰ ਵੱਲੋਂ 30 ਮਿਲੀਅਨ ਡੋਜ਼ਸ ਵਾਧੂ ਦੇਣ ਅਤੇ 2024 ਵਿੱਚ 60 ਮਿਲੀਅਨ ਡੋਜ਼ਸ ਵਾਧੂ ਦੇਣ ਦਾ ਕਰਾਰ ਕੀਤਾ ਗਿਆ। ਟਰੂਡੋ ਨੇ ਆਖਿਆ ਕਿ ਬੂਸਟਰਜ਼ ਤਾਜ਼ਾ ਵਾਇਰਸ ਰਿਸਰਚ ਅਤੇ ਟੈਸਟਿੰਗ ਮਗਰੋਂ ਤਿਆਰ ਕੀਤੇ ਜਾਣਗੇ। ਟਰੂਡੋ ਨੇ ਆਖਿਆ ਕਿ ਫਾਈਜ਼ਰ ਕੋਵਿਡ-19 ਖਿਲਾਫ ਕੈਨੇਡਾ ਵਿੱਚ ਅਹਿਮ ਭਾਈਵਾਲ ਰਿਹਾ ਹੈ। ਉਹਨਾਂ ਆਖਿਆ ਕਿ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਫਾਈਜ਼ਰ ਨਾਲ ਇਸ ਤਰ੍ਹਾਂ ਦੀ ਡੀਲ ਕਰਨ ਵਾਲਾ ਕੈਨੇਡਾ ਪਹਿਲਾ ਦੇਸ਼ ਬਣ ਗਿਆ। ਉਹਨਾਂ ਅੱਗੇ ਦੱਸਿਆ ਕਿ ਸਰਕਾਰ ਹੋਰਨਾਂ ਵੈਕਸੀਨ ਨਿਰਮਾਤਾ ਕੰਪਨੀਆਂ ਨੂੰ ਬੂਸਟਰ ਸ਼ਾਟਸ ਤਿਆਰ ਕਰਨ ਲਈ ਉਹਨਾਂ ਨਾਲ ਗੱਲ ਕਰ ਰਹੀ ਹੈ। ਇਸ ਤੋਂ ਇਲਾਵਾ ਅਸੀਂ ਘਰੇਲੂ ਪੱਧਰ ਉੱਤੇ ਹੀ ਵੈਕਸੀਨ ਤਿਆਰ ਕਰਨ ਦੀ ਯੋਜਨਾ ਉੱਤੇ ਵੀ ਕੰਮ ਕਰ ਰਹੇ ਹਾਂ। So far, we've delivered almost 14 million vaccine doses across the country. 30% of eligible adults in Canada have received at least one vaccine. Next week, we'll get almost 2 million doses, including our first 300,000 doses from Johnson & Johnson. Vaccine doses continue to be the good news we all need in what has been a very tough spring. While more and more Canadians are getting vaccinated right now, it's also important to plan ahead for the future. We've reached an agreement with Pfizer for 35 million booster doses for next year and 30 million in the year after. This deal includes options to add 30 million doses in both 2022 and 2023 and an option for 60 million doses in 2024. Pfizer has been a solid partner for Canada in this fight against COVID-19, and we're happy to be one of the first countries to secure an agreement with them going forward. These boosters will be the latest version of the Pfizer vaccine based on research and testing, and they will help us keep the virus under control. And the work doesn't end there either. We're on ongoing discussions with other vaccine manufacturers about their plans for booster shots too. ਨੈਸ਼ਨਲ ਐਡਵਾਈਜ਼ਰੀ ਕਮੇਟੀ ਔਨ ਇਮਿਊਨਾਈਜ਼ੇਸ਼ਨ NACI ਦੇ ਵੱਲੋਂ ਕੋਵਿਡ-19 ਵੈਕਸੀਨੇਸ਼ਨ ਲਈ ਉਮਰ ਘਟਾ ਕੇ 30 ਸਾਲ ਅਤੇ ਇਸ ਤੋਂ ਵੱਧ ਕਰਨ ਦੀ ਸਿਫਾਰਿਸ਼ ਕੀਤੀ ਗਈ ਹੈ। ਇਸ ਉਮਰ ਵਰਗ ਅਤੇ ਇਸ ਤੋਂ ਵੱਡੇ ਲੋਕਾਂ ਨੂੰ ਐਸਟਰਾਜੈਨਕਾ ਵੈਕਸੀਨ ਲੱਗ ਸਕੇਗੀ। NACI ਦੀ ਵਾਈਸ ਚੇਅਰ ਡਾਕਟਰ ਸ਼ੈਲੀ ਡੀਕਸ ਨੇ ਆਖਿਆ ਕਿ ਇਸ ਸਮੇਂ ਮੌਜੂਦਾ ਸਬੂਤਾਂ ਦੇ ਆਧਾਰ ਉੱਤੇ NACI ਵੱਲੋਂ ਇਹ ਸਿਫਾਰਿਸ਼ ਕੀਤੀ ਜਾ ਰਹੀ ਹੈ ਕਿ ਐਸਟਰਾਜੈਨਕਾ ਕੋਵਿਡ-19 ਵੈਕਸੀਨ ਬਿਨਾਂ ਕਿਸੇ ਮਤਭੇਦ ਦੇ 30 ਸਾਲ ਅਤੇ ਇਸ ਤੋਂ ਵੱਧ ਉਮਰ ਦੇ ਲੋਕਾਂ ਨੂੰ ਲਗਾਈ ਜਾ ਸਕਦੀ ਹੈ। ਮੌਜੂਦਾ ਵੈਕਸੀਨ ਸ਼ੈਡਿਊਲ ਦੇ ਆਧਾਰ ਉੱਤੇ ਅਜਿਹਾ ਹੋ ਸਕਦਾ ਹੈ ਕਿ ਲੋਕ ਐਸਟਰਾਜੈਨਕਾ ਵਰਗੀਆਂ ਵਾਇਰਲ ਵੈਕਟਰ ਵੈਕਸੀਨਸ ਲਈ ਹੋਰ ਉਡੀਕ ਕਰਨ, ਜਦਕਿ ਫਾਈਜ਼ਰ ਬਾਇਓਟੈਕ ਦੀ mRNA ਵੈਕਸੀਨ ਦੀਆਂ ਹਰ ਹਫ਼ਤੇ 2 ਮਿਲੀਅਨ ਡੋਜ਼ਸ ਮਿਲਣ ਲੱਗਣ ਅਤੇ ਮੋਡਰਨਾ mRNA ਦੀਆਂ ਡੋਜ਼ਸ ਵੀ ਵਾਅਦੇ ਮੁਤਾਬਿਕ ਮਿਲ ਜਾਣ। ਕੈਨੇਡਾ ਭਰ ਵਿੱਚ ਐਸਟਰਾਜੈਨਕਾ ਦੀਆਂ 2.3 ਮਿਲੀਅਨ ਡੋਜ਼ਸ ਵੰਡੇ ਜਾਣ ਦੇ ਬਾਵਜੂਦ ਆਉਣ ਵਾਲੇ ਸਮੇਂ ਵਿੱਚ ਇਸ ਵੈਕਸੀਨ ਦੀ ਕਿੰਨੀ ਖੇਪ ਮਿਲੇਗੀ, ਇਸ ਬਾਰੇ ਅਜੇ ਸਪਸ਼ਟ ਤੌਰ ਉੱਤੇ ਕੁਝ ਨਹੀਂ ਆਖਿਆ ਜਾ ਸਕਦਾ। NACI notes that Canada has procured and is expecting enough mRNA vaccines to fully vaccinate the currently eligible Canadian population before the fall of 2021. At this time, and based on current evidence, NACI recommends that the AstraZeneca COVID-19 vaccine may be offered to individuals 30 years of age and older without contraindications if the individual does not wish to wait for an mRNA vaccine and the benefits outweigh the risk. NACI considered the timing of expected access to COVID-19 mRNA vaccines in our calculations because mRNA vaccines are an alternative to the AstraZeneca vaccine and the availability of mRNA vaccines is growing.
vaccine supply should be considered by jurisdictions as they plan their immunization program. Based on NACI's initial technical briefings to provinces and territories, jurisdictions have already begun to announce their intentions regarding the use of AstraZeneca vaccine, reflecting the pressing epidemiologic conditions within these jurisdictions. While VIT is a rare but very serious adverse event, COVID-19 is causing hospitalizations and deaths across Canada, and some jurisdictions, unfortunately, are experiencing devastating rates of illness and hospitalization, straining their capacity. In this context, balancing risks and benefits is absolutely essential to the public health response. This will not be the same in every jurisdiction. ਉਧਰ ਦੂਜੇ ਪਾਸੇ ਓਨਟਾਰੀਓ ਵਿੱਚ ਐਸਟਰਾਜੈਨਕਾ ਵੈਕਸੀਨ ਦਾ ਪਹਿਲਾ ਟੀਕਾ ਲੱਗਣ ਤੋਂ ਬਾਅਦ ਬਲੱਡ ਕਲੌਟਿੰਗ ਦਾ ਪਹਿਲਾ ਮਾਮਲਾ ਵੀ ਸਾਹਮਣੇ ਆਇਆ ਹੈ। ਓਨਟਾਰੀਓ ਦੇ ਸਿਹਤ ਅਧਿਕਾਰੀ ਡਾਕਟਰ ਡੇਵਿਡ ਵਿਲੀਅਮਸ ਦੇ ਮੁਤਾਬਿਕ ਕਲੌਟਿੰਗ ਦੀ ਇਹ ਸ਼ਿਕਾਇਤ 60 ਤੋਂ 70 ਸਾਲ ਉਮਰ ਦੇ ਇੱਕ ਵਿਅਕਤੀ ਨੂੰ ਹੋਈ ਹੈ। ਅਜੇ ਤੱਕ ਕਲੌਟਿੰਗ ਦੀ ਜ਼ਿਆਦਾਤਰ ਸਮੱਸਿਆ ਔਰਤਾਂ ਵਿੱਚ ਹੀ ਸਾਹਮਣੇ ਆ ਰਹੀ ਸੀ। ਐਸਟਰਾਜੈਨਕਾ ਦਾ ਪਹਿਲਾ ਟੀਕਾ ਲਗਾਉਣ ਤੋਂ ਬਾਅਦ ਹੋਈ ਬਲੱਡ ਕਲੌਟਿੰਗ ਦਾ ਕੈਨੇਡਾ ਵਿੱਚ ਇਹ ਚੌਥਾ ਮਾਮਲਾ ਹੈ। ਬ੍ਰਿਟਿਸ਼ ਕੋਲੰਬੀਆ ਵਿੱਚ ਡਾਕਟਰ ਬੋਨੀ ਹੈਨਰੀ ਦਾ ਕਹਿਣਾ ਹੈ ਕਿ ਸੂਬੇ ਵਿੱਚ ਐਸਟਰਾਜੈਨਕਾ ਵੈਕਸੀਨ ਦੀਆਂ ਖੁਰਾਕਾਂ ਲਗਭਗ ਖਤਮ ਹੋਣ ਵਾਲੀਆਂ ਨੇ ਅਤੇ ਭਾਰਤ ਵਿੱਚ ਵਿਗੜੀ ਸਥਿਤੀ ਕਾਰਨ ਭਾਰਤ ਤੋਂ ਆਉਣ ਵਾਲੀਆਂ ਖੁਰਾਕਾਂ ਵੀ ਸਮੇਂ ਸਿਰ ਨਹੀਂ ਪਹੁੰਚਣਗੀਆਂ। ਬ੍ਰਿਟਿਸ਼ ਕੋਲੰਬੀਆ ਐਸਟਰਾਜੈਨਕਾ ਵੈਕਸੀਨ ਦੀ ਘਾਟ ਨਾਲ ਜੂਝ ਰਿਹਾ। ਉਧਰ ਕਲੌਟਿੰਗ ਦੇ ਮਾਮਲੇ ਸਾਹਮਣੇ ਆ ਰਹੇ ਨੇ। NACI ਵੱਲੋਂ 30+ ਲੋਕਾਂ ਨੂੰ ਇਹ ਵੈਕਸੀਨ ਲਗਾਉਣ ਦੇ ਲਈ ਆਖਿਆ ਜਾ ਰਿਹਾ ਹੈ। ਅਲਬਰਟਾ ਵਿੱਚ ਵੀ ਕਲੌਟਿੰਗ ਦੇ ਮਾਮਲੇ ਪਹਿਲਾਂ ਸਾਹਮਣੇ ਆ ਚੁੱਕੇ ਨੇ। ਪਹਿਲਾ ਮਾਮਲਾ ਕਿਊਬੈਕ ਵਿੱਚ ਸਾਹਮਣੇ ਆਇਆ ਸੀ। ਓਨਟਾਰੀਓ ਵਿੱਚ ਹੁਣ ਕੋਵਿਡ-19 ਦੀ ਵੈਕਸੀਨ ਗਰਭਵਤੀ ਔਰਤਾਂ ਨੂੰ ਵੀ ਪਹਿਲ ਦੇ ਆਧਾਰ ਉੱਤੇ ਲੱਗ ਸਕੇਗੀ। ਪ੍ਰੋਵਿੰਸ ਨੇ ਗਰਭਵਤੀ ਔਰਤਾਂ ਨੂੰ ਹਾਈ ਰਿਸਕ ਕੈਟੇਗਰੀ ਦੇ ਵਿੱਚ ਰੱਖਦਿਆਂ ਹੋਇਆਂ ਕੋਵਿਡ-19 ਵੈਕਸੀਨ ਲਈ ਯੋਗ ਕਰਾਰ ਦਿੱਤਾ ਹੈ। ਪ੍ਰੋਵਿੰਸ ਵੱਲੋਂ ਇਹ ਤਬਦੀਲੀ ਉਸ ਨਵੇਂ ਡੇਟਾ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਕੀਤੀ ਗਈ ਹੈ, ਜਿਸ ਵਿੱਚ ਇਹ ਆਖਿਆ ਗਿਆ ਹੈ ਕਿ ਗਰਭਵਤੀ ਮਹਿਲਾਵਾਂ ਨੂੰ ਕੋਵਿਡ-19 ਹੋਣ ਦਾ ਖਤਰਾ ਜ਼ਿਆਦਾ ਰਹਿੰਦਾ ਹੈ। ਪ੍ਰੋਵਿੰਸ ਦੇ ਵੈਕਸੀਨ ਰੋਲ ਆਊਟ ਪਲਾਨ ਦੇ ਦੂਜੇ ਪੜਾਅ ਵਿੱਚ ਗਰਭਵਤੀ ਮਹਿਲਾਵਾਂ ਨੂੰ ਹਾਈ ਰਿਸਕ ਵੰਨਗੀ ਵਿੱਚ ਰੱਖਿਆ ਜਾਵੇਗਾ। ਇਸ ਸਮੇਂ ਓਨਟਾਰੀਓ ਵਿੱਚ ਸਿਹਤ ਯੂਨਿਟਸ ਵੱਲੋਂ ਹਾਈਐਸਟ ਰਿਸਕ ਤੇ ਹਾਈ ਰਿਸਕ ਵੰਨਗੀਆਂ ਵਿੱਚ ਟੀਕਾਕਰਨ ਕੀਤਾ ਜਾ ਰਿਹਾ ਹੈ। ਗਰਭਵਤੀ ਮਹਿਲਾਵਾਂ ਪ੍ਰੋਵਿੰਸ਼ੀਅਲ ਕਾਲ ਸੈਂਟਰ ਰਾਹੀਂ 1-888-999-6488 ਉੱਤੇ ਕਾਲ ਕਰਕੇ ਅਪਾਇੰਟਮੈਂਟ ਬੁੱਕ ਕਰਵਾ ਕੇ ਇਮਿਊਨਾਈਜੇਸ਼ਨ ਕਲੀਨਿਕਸ ਤੋਂ ਇਹ ਵੈਕਸੀਨ ਲਗਵਾ ਸਕਦੀਆਂ ਹਨ। ਗਰਭਵਤੀ ਮਹਿਲਾਵਾਂ ਜਿਹੜੀਆਂ ਹੈਲਥ ਯੂਨਿਟਸ ਵਿੱਚ ਪ੍ਰੋਵਿੰਸ਼ੀਅਲ ਬੁਕਿੰਗ ਸਿਸਟਮ ਦੀ ਵਰਤੋਂ ਨਹੀਂ ਕਰ ਰਹੀਆਂ, ਉਹਨਾਂ ਨੂੰ ਆਪਣੀਆਂ ਲੋਕਲ ਯੂਨਿਟਸ ਰਾਹੀਂ ਅਪਾਇੰਟਮੈਂਟ ਬੁੱਕ ਕਰਵਾਉਣ ਦੇ ਲਈ ਆਖਿਆ ਜਾਵੇਗਾ। ਤੇ BC ਦੀਆਂ ਨਵੀਆਂ ਯਾਤਰਾ ਪਾਬੰਦੀਆਂ ਤੁਰੰਤ ਲਾਗੂ ਹੋ ਗਈਆਂ ਨੇ। ਗੈਰ ਜ਼ਰੂਰੀ ਕਾਰਨਾਂ ਕਰਕੇ ਆਪਣੇ ਸਿਹਤ ਖੇਤਰ ਨੂੰ ਛੱਡਣ ਲਈ ਸੰਭਾਵਿਤ ਜੁਰਮਾਨਾ $575 ਹੋ ਸਕਦਾ ਹੈ। ਫਰੇਜ਼ਰ ਹੈਲਥ ਅਤੇ ਵੈਨਕੂਵਰ ਕੋਸਟਲ ਨੂੰ ਇੱਕ ਖੇਤਰ ਮੰਨਿਆ ਜਾ ਰਿਹਾ ਹੈ। ਜੋਨਸ ਦੀਆਂ ਸੀਮਾਵਾਂ ਨੂੰ ਪ੍ਰਭਾਸ਼ਿਤ ਕਰਨ ਲਈ ਸਰਕਾਰ ਸੂਬਾਈ ਸਿਹਤ ਅਧਿਕਾਰ ਖੇਤਰਾਂ ਦੀ ਵਰਤੋਂ ਕਰ ਰਹੀ ਹੈ। 3 ਖੇਤਰੀ ਜ਼ੋਨ ਦਿੱਤੇ ਗਏ ਹਨ। ਲੋਅਰ ਮੇਨਲੈਂਡ ਅਤੇ ਫਰੇਜ਼ਰ ਵੈਲੀ ਯਾਨੀ ਕਿ ਵੈਨਕੂਵਰ ਕੋਸਟਲ ਹੈਲਥ ਅਤੇ ਫਰੇਜ਼ਰ ਸਿਹਤ ਖੇਤਰ ਨੂੰ ਇੱਕ ਖੇਤਰ ਮੰਨਿਆ ਗਿਆ ਹੈ। ਵੈਨਕੂਵਰ ਆਈਲੈਂਡ ਹੈਲਥ ਅਤੇ ਤੀਜਾ ਉੱਤਰੀ ਅਤੇ ਅੰਦਰੂਨੀ ਖੇਤਰ ਉੱਤਰੀ ਸਿਹਤ ਅਤੇ ਅੰਦਰੂਨੀ ਸਿਹਤ ਦੇ ਖੇਤਰ। ਨਵੇਂ ਆਦੇਸ਼ਾਂ ਦੇ ਮੁਤਾਬਿਕ ਕੰਮ ਨਾਲ ਜੁੜੇ ਮਕਸਦ ਨੂੰ ਪੂਰਾ ਕਰਨਾ, ਜਿਸ ਵਿੱਚ ਵਲੰਟੀਅਰ ਕੰਮ ਵੀ ਸ਼ਾਮਲ ਹੈ, ਕਿਸੇ ਹੋਰ ਖੇਤਰ ਜਾਇਆ ਜਾ ਸਕਦਾ ਹੈ। ਵਪਾਰਕ ਤੌਰ ਤੇ ਮਾਲ ਦੀ ਢੋਆ ਢੁਆਈ ਲਈ ਕਿਸੇ ਹੋਰ ਖੇਤਰ ਜਾਇਆ ਜਾ ਸਕਦਾ ਹੈ। ਸਿਹਤ ਸੰਭਾਲ ਸੇਵਾਵਾਂ ਜਾਂ ਸਮਾਜਿਕ ਸੇਵਾਵਾਂ ਪ੍ਰਾਪਤ ਕਰਨਾ ਜਾਂ ਕਿਸੇ ਨੂੰ ਉਹਨਾਂ ਸੇਵਾਵਾਂ ਨੂੰ ਪ੍ਰਦਾਨ ਕਰਨ ਵਿੱਚ ਸਹਾਇਤਾ ਕਰਨ ਲਈ ਕਿਸੇ ਹੋਰ ਖੇਤਰ ਜਾਇਆ ਜਾ ਸਕਦਾ ਹੈ। ਜ਼ਰੂਰੀ ਤੌਰ ਤੇ ਅਦਾਲਤ ਵਿੱਚ ਹਾਜ਼ਰ ਹੋਣਾ ਸ਼ਾਮਿਲ ਕੀਤਾ ਜਾ ਰਿਹਾ ਹੈ। ਨਾਬਾਲਗ ਬੱਚਿਆਂ ਨਾਲ ਪਾਲਣ ਪੋਸ਼ਣ ਦਾ ਸਮਾਂ ਬਿਤਾਉਣਾ, ਬੱਚੇ ਦੀ ਦੇਖਭਾਲ ਤੱਕ ਪਹੁੰਚ ਲਈ ਕਿਸੇ ਹੋਰ ਖੇਤਰ ਜਾਇਆ ਜਾ ਸਕਦਾ ਹੈ। ਕਲਾਸਾਂ ਵਿੱਚ ਜਾਣਾ ਜਾਂ ਸੈਕੰਡਰੀ ਤੋਂ ਬਾਅਦ ਸੰਸਥਾ ਜਾਂ ਸਕੂਲ ਵਿੱਚ ਸਿਖਲਾਈ ਪ੍ਰਾਪਤ ਕਰਨਾ, ਕਿਸੇ ਐਮਰਜੈਂਸੀ ਜਾਂ ਕਿਸੇ ਗੰਭੀਰ ਘਟਨਾ ਦਾ ਹੁੰਗਾਰਾ, ਅਜਿਹੀਆਂ ਘਟਨਾਵਾਂ ਸਮੇਤ ਜਿਨ੍ਹਾਂ ਵਿੱਚ ਖੋਜ ਅਤੇ ਬਚਾਅ ਕਾਰਜ ਸ਼ਾਮਿਲ ਹੁੰਦੇ ਨੇ, ਅੰਤਿਮ ਸੰਸਕਾਰ ਸੇਵਾ ਵਿੱਚ ਸ਼ਾਮਿਲ ਹੋਣਾ ਆਦਿ ਨੂੰ ਛੋਟ ਹੈ। ਬਾਕੀ ਮਨੋਰੰਜਨ ਅਤੇ ਗੈਰ ਜ਼ਰੂਰੀ ਯਾਤਰਾ ਬਿਲਕੁਲ ਬੰਦ ਕਰ ਦਿੱਤੀ ਗਈ ਹੈ 25 ਮਈ ਤੱਕ। I'm restricting non-essential travel into or out of all health authority regions in British Columbia, effective immediately. This order will remain in place until after the May long weekend, specifically May 25th. This is a legal order under the Emergency Program Act, and there will be consequences for not following it. But beyond that, these measures, most importantly, can save lives, and it's in the best interest of all British Columbians to follow them. For the purposes of this order, the Northern and Interior Health Authorities will be considered a combined region, and the Vancouver Coastal Health and Fraser Health Authorities will be considered a combined region as well. The boundaries of the Vancouver Island region will not change, except with some exceptions for the Central Coast, the Bella Coola Valley, and Hope.
Details on this are available in the news release and on the COVID-19 website. For all regions, people will be able to travel within the region or combined region in which they reside, but not out of their region or combined region. This order is to ensure that people stop traversing large parts of the province.